सत श्री अकाल जी पंजाब हरियाणा हिमाचल देख रहे हो तुसी मैं हां थोड़े नाल मनप्रीत बुलेटिन दा करांगे आगाज और गल करांगे भाजपा दी विधानसभा चोणां नूं लै के पंजाब भाजपा जारी कर सकती है उम्मीदवारां दी सूची 62 सीटां ते चोण लड़ सकती है भाजपा कैप्टन ते टींसा दी पार्टी नाल रल के चोणां लड़ेगी भाजपा सो पंजाब विधानसभा चोणां दे लई भाजपा उम्मीदवारां दे पत्ते खोल सकती है फार्मूला जिहड़ा है आपस दे विच भाईवाल पार्टियां दे नाल सीटां दी शेयरिंग नूं लै के बन चुका है ते जो जानकारी है उस मुताबिक 62 सीटां ते चोण लड़ सकती है बीजेपी कैप्टन ते टींसा दी पार्टी दे नाल चोण लड़ेगी भाजपा और जल्द ही अपने पत्ते खोल देवेगी। ਅਸੀਂ ਪਹਿਲਾਂ ਫੈਸਲਾ ਸਾਰਿਆਂ ਨੇ ਕੀਤਾ ਸੀ ਕਿ ਵਿਨਿੰਗ ਕੈਂਡੀਡੇਟ ਦੇਖੋ ਵੀ ਕਿਹੜੇ ਜਿੱਤਣ ਦੇ ਚਾਂਸ ਨੇ ਅਸੀਂ ਇਹੀ ਕਿਹਾ ਸੀ ਵੀ ਕਿ ਅਸੀਂ ਬਹੁਤੀਆਂ ਸੀਟਾਂ ਨਹੀਂ ਸਾਡੇ ਕੁਛ ਬੰਦੇ ਬੜੀ ਪੁਰਾਣੇ ਤੁਰੇ ਹੋਏ ਨੇ ਉਹਨਾਂ ਨੇ ਹਾਲਾਤ ਵੀ ਠੀਕ ਨੇ ਉਹਨਾਂ ਨੂੰ ਟਿਕਟਾਂ ਵਾਲੀ ਕਰਾਂਗੇ ਅਸੀਂ ਇਹੀ ਕਿਹਾ ਸੀ ਵੀ ਇੱਕ 20 ਦੇ ਨੇੜੇ ਤੇੜੇ ਅਸੀਂ ਟਿਕਟਾਂ ਸੀਟਾਂ ਲੜਨਾ ਚਾਹਾਂਗੇ ਅੱਜ ਮੀਟਿੰਗ ਹੋ ਰਹੀ ਹੈ ਮੰਤਰੀ ਸਾਹਿਬ ਦੀ ਸ਼ੇਖਾਵਤ ਸਾਹਿਬ ਦੀ ਹੁਣ ਉਹ ਤੋਂ ਬਾਅਦ ਪਤਾ ਲੱਗੂਗਾ ਕੀ ਹੋਇਆ सो इस बार विधानसभा चोणां दे विच अकाली दल ते बसपा दा गठजोड़ है ते बसपा ने उम्मीदवारां दी अपनी पहली सूची जारी कर दित्ती है बसपा ने 14 उम्मीदवार ऐलाने ने सूबे दीआं 20 सीटां ते चोण लड़ेगी बसपा फगवाड़ा तो चोण लड़नगे पंजाब बसपा प्रधान जसबीर सिंह गड़ी पायल तो जसप्रीत सिंह भोआ तो राकेश महाशा पठानकोट तो ज्योति भीम चोण मैदान दे विच उतरनगे दीनानगर तो कमलजीत सिंह चावला ते कपूरथला दी जेकर गल करिए तां कपूरथला तो दविंदर सिंह चोण मैदान दे विच उतारे गए सो पंजाब दे विच श्रोमणी अकाली दल ते बसपा दा गठजोड़ है ते 20 सीटां ते बसपा चोण लड़ेगी जिन्हां विचों 14 उम्मीदवारां दा ऐलान कर दित्ता गया सो आम आदमी पार्टी ने आखिरकार भगवंत मान नूं धूरी हल्के तो चोण मैदान दे विच उतार दित्ता ते दावा कीता है कि भगवंत मान वड्डी लीड दे नाल इत्थों जित्तणगे भगवंत मान दा हल्के चो होर किस नाल मुकाबला होवेगा वेखो साडी इस खास रिपोर्ट दे जरिए पंजाब च 2022 आगामी चोणां नूं लै सियासी धिरां जिथे अपने उम्मीदवार उतार सियासी अखाड़े लई तैयारी खिंच रहियां ने उत्थे ही बीते दिनी आम आदमी पार्टी वल्लों भगवंत मान नूं सीएम फेस वजों ऐलानिया गया सी ते 2022 विधानसभा चोणां च धूरी तो जिथे कांग्रेस दे 2017 च जेतू रहे दलवीर सिंह गोल्डी नूं मुड़ टिकट दित्ती गई है उथे 2022 चोणां लई आम आदमी पार्टी तो भगवंत मान हुण धूरी तो अपना सियासी जोहर दिखाउणगे आम आदमी पार्टी हैज डिसाइडेड दैट आम आदमी पार्टी इज सीएम कैंडिडेट ऑफ 2022 इलेक्शंस विल कॉन्टेस्ट द असेंबली इलेक्शंस फ्रॉम द कंस्टिट्युएंसी धूरी कंस्टिट्युएंसी फॉल्स अंडर द संगरूर डिस्ट्रिक्ट विच इज ऑल्सो द होम टाउन ऑफ भगवंत मान साहब हमें विश्वास है कि इस बार धूरी के लोग बहुत प्यार और आशीर्वाद भगवंत मान साहब पे बख्शेंगे और रिकॉर्ड तोड़ वोटों से भगवंत मान साहब धूरी हल्के से इलेक्शन जीतेंगे धूरी 2017 विधानसभा चोणां च जो नतीजे रहे एक बार ओ भी थानू दिखा देने दलवीर सिंह गोल्डी कांग्रेस तो जेतू रहे सन दूसरे नंबर ते आम आदमी पार्टी तो जसवीर सिंह सेखो रहे ते महज 3000 वोटां दा ही मार्जन तो कांग्रेस ने जित प्राप्त की थी सी ते तीसरे नंबर ते श्रोमणी अकाली दल तो हरी सिंह सी ते उन्हां नूं भी हार मिली धूरी 2022 विधानसभा चोणां च कौन है आमो सामने कांग्रेस तो दलवीर सिंह गोल्डी आम आदमी पार्टी तो भगवंत मान ते श्रोमणी अकाली दल तो इस बार प्रकाश चंद गर्ग ते देखना होवेगा कि धूरी दी टिकट हुण किस दे नाम होवेगी जेकर गल कीती जावे संगरूर दी तां भगवंत मान लोकसभा चोणां लड़ चुके ने ते संगरूर च उन्हां दी चंगी पकड़ है ते इस बार ओ धूरी च अपनी सियासी किस्मत अजमाउणगे 2017 च जलालाबाद तो लड़े सन ते सुखबीर सिंह बादल तो हार मिली सी हुण देखना होवेगा कि इस बार धूरी दी सीट ते आम आदमी पार्टी दा सीएम फेस काम आवेगा कि नहीं क्योंकि 2007 तो बाद ਧੂਰੀ ਸੀਟ ਕਾਂਗਰਸ ਦੇ ਕਬਜ਼ੇ ਦੇ ਵਿੱਚ ਰਹੀ ਹੈ ਲੰਬੇ ਸਮੇਂ ਤੋਂ ਧੂਰੀ ਚ ਕਾਂਗਰਸ ਹੈ 2007 ਦੇ ਵਿੱਚ ਕਾਂਗਰਸ ਨੂੰ ਇਕਬਾਲ ਸਿੰਘ ਵੱਲੋਂ ਜਿੱਤ ਮਿਲੀ ਸੀ 2012 ਚ ਅਰਵਿੰਦ ਖੰਨਾ ਨੂੰ ਜਿੱਤ ਮਿਲੀ 2017 ਚ ਦਲਵੀਰ ਸਿੰਘ ਗੋਲਡੀ ਚੋਣਾਂ ਲੜੇ ਤੇ ਜਿੱਤ ਮਿਲੀ ਤੇ ਇਸ ਵਾਰ ਵੀ ਪਾਰਟੀ ਨੇ ਦਲਵੀਰ ਸਿੰਘ ਗੋਲਡੀ ਨੂੰ ਉਮੀਦਵਾਰ ਵਜੋਂ ਐਲਾਨਿਆ
जद इस बारे धूरी दे लोका नाल गल कीती तां भगवंत मान दा स्वागत करन लई ओ तैयार नजर आए ते लोका दा कहना है कि लंबे समय तो धूरी दा विकास नहीं होया क्योंकि धूरी रिवायती पार्टियां दे हाथ च रही है। देखा जावे तो धूरी च भी चोणां दे नतीजे दिलचस्प होणगे क्योंकि आजादी तो बाद धूरी दी सीट पहला श्रोमणी अकाली दल दे कब्जे दे विच रही ते 2007 तो बाद कांग्रेस दे कब्जे च। कांग्रेस लंबे समय तो धूरी दी सीट ते जितदी आ रही है ते कांग्रेस तो दलवीर सिंह गोल्डी नूं दूजी वार भरोसगी दिखा पार्टी ने सीट दित्ती है ते हुण धूरी दे लोकां दे हत्थ है इन्हां उम्मीदवारां दी सियासी किस्मत। ब्यूरो रिपोर्ट जी मीडिया। आम आदमी पार्टी के वालों भगवंत मान को धूरी तो उम्मीदवार ऐलाना गया जिस तो बाद श्रोमणी अकाली दल के धूरी तो उम्मीदवार प्रकाश चंद गर्ग ने जी मीडिया के नाल खास गलबात करते कहा कि इस बार धूरी के विच आम आदमी पार्टी वड्डी हार का सामना करना पवेगा। इस तो अलावा उन्होंने होर कुछ की क्या सुन लैने। धूरी विधानसभा सीट पंजाब दी हॉट सीट बन चुकी है क्योंकि आप पार्टी के पंजाब प्रधान ते मुख्यमंत्री का चेहरा भगवंत मान धूरी तो चोण लड़नगे ते उन्हां दे जेकर उल्ट गल करिए कांग्रेस तो दलबीर सिंह गोल्डी ने ते बाबू प्रकाश चंद गर्ग श्रोमणी अकाली दल तो ने श्रोमणी अकाली दल दे उम्मीदवार साढ़े नाल ने। बाबू जी किस तरह कहोगे किस तरह की फाइट रहनी है? भगवंत मान का बतौर कैंडीडेट आम आदमी पार्टी वालों उतारे जाना कोई बहुत वड्डी मैं समझदा कि कोई चुनौती नहीं है क्योंकि भगवंत मान दो बारी इत्थों हल्के दे पार्लीमेंट हल्के दे नुमाइंदगी कर रहे हैं अज भी कर रहे हैं। उन्हां दी क्रेडिबिलिटी जीरो है जीरो। कदे किसे पिंड च नहीं गए कदे किसे दा तेले दा काम नहीं कीता किसे पिंड च कमिटमेंट ते नहीं खड़े कल्ला चुटकले सुना के मस्करियां करके जां अपने जिहड़े विरोधी आगू ने उन्हां दे अपोनेंट ने उन्हां दे तिखे तंज कस के ये बहुता लंबा समां नहीं चलदा। इस करके जिहड़ी आम आदमी पार्टी है उसकी क्रेडिबिलिटी लोकां च रही नहीं। गोल्डी जी ने क्योंकि दलवीर गोल्डी जी नाल गल हुई है वह भी अं कह रहे हैं सारे बाहरी ने भगवंत मान जी भी बाहरी ने तुसीं भी संगरूर तो आए हो जी। मैं ना निजी कटाक्ष नहीं करता सीटिंग MLA बारे मैं नहीं बोलता हल्के का बच्चा बच्चा बोल रहा है कि 5 साल च इत्थे होया की है तहसीलों च की होया थाणियां च की होया इंटरलॉकिंग दे लैण देण च की होया टेंडरां च की होया यूनियन अपना ट्रक यूनियन दे कब्जे किस तरह होए ने टेंडर लैके 50% ऑपरेटरां नूं मिलिया हैगा किस तरह का निजाम रहा दहशत का माहौल रहा झूठे परचे रहे ने। प्रकाश चंद गर्ग कदे किसी ते निजी दोष नहीं लाउंदा मैं लोगों की गल कह लग्या कि जो लोगों की आवाज़ है यदा फैसला लोगों ने करना है। किहड़े मेन मुद्दे ने तुसी दो तीन जिस ते जिहड़ी है तुसी धूरी तो चोन लड़ रहे हो तो लोग तुहानू एक्सैप्ट करनगे? पहला मुद्दा हैगा मेरे बारे लोगों के भरोसे योग्यता पहली मेरी जिहड़ी विजन है। दूजा है धूरी का विकास भाईचारक सांझ धूरी की जिहड़ी एग्जिस्टिंग इंडस्ट्री है व्यापार है उसनू प्रोटेक्ट करना ये मेरा विजन है। जितों तक धूरी की गल है कोई विकास नहीं जी। ये सीगे बाबू प्रकाश चंद गर्ग जो कि श्रोमणी अकाली दल तो संगरूर तो पार्लीमानी सकत्तर भी रह चुके ने ते इन्हां तो मौका मिलेगा धूरी विधानसभा हल्के तो। जेकर गल करिए तां पंजाब दे विच हॉट सीट रहने वाली है धूरी विधानसभा हलका इन्हां ने कहा कि विकास के मुद्दे ते जिहड़े काम नहीं होए उन्हां दे आधार ते ही ये जिहड़ी चोण लड़ी जाएगी। कीर्तिपाल जी मीडिया संगरूर। सो इस तों इलावा धूरी तो कांग्रेस के उम्मीदवार दलबीर गोल्डी ने की कुछ कहा धूरी के लोग मेरे ते ही भरोसा करनगे और भगवंत मान नूं अपने आप वालों धूरी तो उम्मीदवार लाने जाते उन्होंने कहा कि भगवंत मान ये दसण कि 5 साल किन्नी बार धूरी आए ने। एक सीएम फेस ने सीएम का चेहरा था जिहड़ा आना वह कांग्रेस पार्टी का ही आना सो किए हुए कामों के मुकाबले जिहड़ी इलैक्शन होनी आ क्योंकि कोई भी इत्थे कोई डिवेलपमेंट हुई जां नहीं हुई सो जिहड़ी मेरे इत्थे इलैक्शन जितन तो लैके अज तक दी जिहड़ी कारगुजारी जिन्नी मेरे तो कोशिश हुई ते उन्होंने की काम करिया ते ओह किन्ने वार पहुंचे किहदे दुख सुख च पहुंचे धूरी परिवार इहदा फैसला करूगा। पंजाब दे विच हर पासे लोक खेतरी पार्टी श्रोमणी अकाली दल नूं भी अगे लियाउणा चाहुंदे ने। इह पार्टी लोकां दी अपनी परखी हुई पार्टी है ते जल्द तों जल्द इस नूं सत्ता दे विच लियाउणा चाहुंदे ने। इस तों इलावा उन्हां ईडी दी कारवाई नूं लै के मुख मंत्री चन्नी दे वल्लों भाजपा ते लगाए इल्जामां नूं भी बेबुनियाद दस्सिया।
ਜਿਹੜਾ ਡਰਾਮਾ ਕੀਤਾ ਕਿ ਲੋਕੀ ਚੁਣਨਗੇ ਕਿ ਕੌਣ ਹੈਗਾ ਉਹਨਾਂ ਦਾ ਮੁੱਖ ਮੰਤਰੀ ਤੇ ਇਹ ਇਕੱਲੇ ਪੰਜਾਬ ਵਾਸਤੇ ਕਿਉਂ ਕਿਉਂਕਿ ਹਰੇਕ ਨੂੰ ਪਤਾ ਹੈ ਕਿ ਜਿਹੜੇ ਮਾਨ ਸਾਹਿਬ ਦਾਅਵੇਦਾਰ ਸੀ ਉਹ ਰੁੱਸੇ ਹੋਏ ਬੈਠੇ ਸੀਗੇ ਕਿ ਮੈਨੂੰ ਜੇ ਨਹੀਂ ਬਣਾਇਆ ਤਾਂ ਮੈਂ ਪਾਰਟੀ ਛੱਡਦਾ ਸੋ ਮੈਨੂੰ ਲੱਗਦਾ ਇਹ ਡਰਾਮਾ ਰਚ ਕੇ ਸ਼ਾਇਦ ਜਿਵੇਂ MLA ਤੋਂ ਠੱਗੀ ਮਾਰ ਗਿਆ ਮੁੱਖ ਮੰਤਰੀ ਤੋਂ ਵੀ ਪੈਸੇ ਕਮਾ ਗਿਆ ਹੋਗਾ ਲੇਕਿਨ ਸੋਚਣ ਦੀ ਗੱਲ ਹੈ ਕਿ ਇੱਕ ਸ਼ਰਾਬੀ ਨੂੰ ਜੇ ਤੁਸੀਂ ਮੁੱਖ ਮੰਤਰੀ ਬਣਾਓਗੇ ਫਿਰ ਮੈਨੂੰ ਲੱਗਦਾ ਹਰ ਗਲੀ ਗਲੀ 'ਚ ਠੇਕੇ ਖੁੱਲਣਗੇ ਹਰ ਨੁੱਕੜ 'ਚ ਸਾਡੀ ਮਾਵਾਂ ਭੈਣਾਂ ਨੂੰ ਸ਼ਰਾਬੀ ਟੱਕਰਨਗੇ ਤੇ ਪੰਜਾਬ ਨੂੰ ਅੱਗੇ ਕੀ ਲੈ ਕੇ ਜਾਂ ਸਾਨੂੰ ਤਾਂ ਘਰੋਂ ਬੀਬੀਆਂ ਨੂੰ ਬਾਹਰ ਨਿਕਲਣਾ ਔਖਾ ਹੋ ਜਾਊਗਾ ਪ੍ਰਧਾਨ ਮੰਤਰੀ ਦੇ ਦੌਰੇ ਵਿੱਚ ਤੇ ਕੀ ਫਿਰ ਪ੍ਰਧਾਨ ਮੰਤਰੀ ਜੀ ਨੇ 11 ਕਰੋੜ ਰੁਪਏ ਉਹਨਾਂ ਦੇ ਰਿਸ਼ਤੇਦਾਰ ਦੇ ਘਰ ਰੱਖੇ ਨੇ ਕਿ ED ਨੇ ਰੱਖੇ ਨੇ ਇਹ ਵੀ ਦੱਸ ਦੇਣ ਵੀ ਪੈਸੇ ਤਾਂ ਉਹਨਾਂ ਨੇ ਕਮਾਏ ਤੇ ਮੈਂ ਤਾਂ ਆਹੀ ਕਹਿੰਦੀ ਕਿ ਆਪਣੇ ਆਪ ਨੂੰ ਇੱਕ ਆਮ ਪਰਿਵਾਰ ਦਾ ਕਹਿਣ ਵਾਲਾ ਮੁੱਖ ਮੰਤਰੀ ਜੇ ਉਹਦੇ ਇੱਕ ਰਿਸ਼ਤੇਦਾਰ ਦੇ ਘਰ 'ਚ ਇੱਕ ਦਿਨ ਹੀ 11 ਕਰੋੜ ਰੁਪਏ ਮਿਲ ਗਏ ਤਾਂ ਫਿਰ ਅੰਦਾਜ਼ਾ ਲਗਾਈਏ ਕਿ 111 ਦਿਨ 'ਚ ਇੰਨੇ ਰਿਸ਼ਤੇਦਾਰਾਂ ਦੇ ਘਰ 'ਚ ਕਿੰਨੇ ਇਕੱਠੇ ਕੀਤੇ ਹੋਣਗੇ। ਪੰਜਾਬ ਕਾਂਗਰਸ ਦਾ ਕਲੇਸ਼ ਰੁਕਣ ਦਾ ਨਾਮ ਨਹੀਂ ਲੈ ਰਿਹਾ। ਟਿਕਟਾਂ ਦੀ ਵੰਡ ਤੋਂ ਬਾਅਦ ਲਗਾਤਾਰ ਘਮਸਾਨ ਮਚਾ ਹੋਇਆ। ਨਵਦੇਵ ਚੀਮਾ ਸਮੇਤ 4 ਹੋਰ ਵਿਧਾਇਕਾਂ ਦੇ ਵੱਲੋਂ ਰਾਣਾ ਗੁਰਜੀਤ ਨੂੰ ਪਾਰਟੀ ਤੋਂ ਬਰਖਾਸਤ ਕਰਨ ਦੀ ਮੰਗ ਤੋਂ ਬਾਅਦ ਰਾਣਾ ਗੁਰਜੀਤ ਬਾਕੀ ਹੋ ਗਏ ਨੇ। ਉਨ੍ਹਾਂ ਸੁਲਤਾਨਪੁਰ ਲੋਧੀ ਦੇ ਵਿੱਚ ਨਵਦੇਵ ਚੀਮਾ ਵਿਰੁੱਧ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਹੈ। ਦੱਸਦੇ ਕਿ ਕਾਂਗਰਸ ਨੇ ਨਵਦੇਵ ਚੀਮਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਜਦਕਿ ਰਾਣਾ ਗੁਰਜੀਤ ਸੁਲਤਾਨਪੁਰ ਲੋਧੀ ਤੋਂ ਆਪਣੇ ਪੁੱਤਰ ਰਾਣਾ ਇੰਦਰ ਪ੍ਰਤਾਪ ਨੂੰ ਟਿਕਟ ਮਿਲਣ ਦੀ ਇੱਛਾ ਰੱਖ ਰਹੇ ਸਨ, ਜਿਸ ਤੋਂ ਬਾਅਦ ਰਾਣਾ ਇੰਦਰ ਪ੍ਰਤਾਪ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਉਮੀਦਵਾਰ ਵਜੋਂ ਖੜੇ ਹੋਏ ਨੇ ਤਾਂ ਨਵਦੇਵ ਚੀਮਾ ਸਮੇਤ 4 ਵਿਧਾਇਕਾਂ ਨੇ ਪਾਰਟੀ ਹਾਈਕਮਾਨ ਨੂੰ ਚਿੱਠੀ ਲਿਖ ਕੇ ਰਾਣਾ ਗੁਰਜੀਤ ਤੇ ਪਾਰਟੀ ਵਿਰੋਧੀ ਗਤੀਵਿਧੀਆਂ ਦਾ ਇਲਜ਼ਾਮ ਲਗਾਇਆ, ਜਿਸ ਤੋਂ ਬਾਅਦ ਰਾਣਾ ਗੁਰਜੀਤ ਸਰਗਰਮ ਹੋਏ ਤੇ ਚੀਮਾ ਵਿਰੁੱਧ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਤੇ ਕਹਿ ਦਿੱਤਾ ਕਿ ਉਹ ਚੀਮਾ ਨੂੰ ਪਿੰਡ ਚੋਂ ਬਾਹਰ ਕੱਢ ਕੇ ਹੀ ਦਮ ਲੈਣਗੇ। ਕਿਸੇ ਕੈਂਡੀਡੇਟ ਦੇ ਤੁਸੀਂ ਜਾ ਕੇ ਪ੍ਰਚਾਰ ਕਰੋ ਪਿੰਡ 'ਚ, ਇਹ ਕੋਈ ਜ਼ਿਆਦਾ ਚੰਗੀ ਗੱਲ ਨਹੀਂ ਹੈ। ਲੇਕਿਨ ਜਦੋਂ ਉਹਨਾਂ ਨੇ ਸੋਨੀਆ ਗਾਂਧੀ ਜੀ ਨੂੰ ਇਹ ਕਿਹਾ ਕਿ ਬਈ ਰਾਣਾ ਗੁਰਜੀਤ ਸਿੰਘ ਨੂੰ ਪਾਰਟੀ 'ਚੋਂ ਕੱਢ ਦਿਓ, ਮੈਂ ਕਿਹਾ ਪੁੱਤ ਤੈਨੂੰ ਮੈਂ ਪਿੰਡੋਂ ਕਢਾ ਕੇ ਹਟੂ, ਪਾਰਟੀ 'ਚੋਂ ਤੂੰ ਮੈਨੂੰ ਕਢਾਏ ਨਾ ਕਢਾਏ, ਹੁਣ ਮੈਂ ਇੱਥੇ 5-7 ਕਿੱਲੇ ਜ਼ਮੀਨ ਲੈ ਕੇ ਗਊਆਂ ਪਾਲਣੀਆਂ, ਘੋੜੇ ਪਾਲਣੇ, ਭੂਸਵਾਲ 'ਚ ਕਿਉਂ ਦੁਸ਼ਮਣੀ ਔਰ ਦੋਸਤੀ ਅਕਸ਼ਖ ਪਾਈ ਦੀ ਆ, ਤੇ ਜੇ ਮੈਂ ਕਪੂਰਥਲੇ ਬੈਠਾ ਰਹਾਂ ਭੂਸਵਾਲ ਬੈਠਾ ਰਹੇ, ਸਾਡੀ ਕਾਹਦੀ ਦੋਸਤੀ ਤੇ ਕਾਹਦੀ ਦੁਸ਼ਮਣੀ। ਮਾਝੇ ਦੇ ਵੱਡੇ ਚਿਹਰੇ ਪ੍ਰਤਾਪ ਸਿੰਘ ਬਾਜਵਾ ਤੇ ਫਤਿਹ ਜੰਗ ਸਿੰਘ ਬਾਜਵਾ ਨੇ ਆਪਣੇ ਜੱਦੀ ਘਰ ਤੇ 2 ਪਾਰਟੀਆਂ ਦੇ ਵੱਖ ਵੱਖ ਝੰਡੇ ਲਗਾਏ ਨੇ। ਪ੍ਰਤਾਪ ਸਿੰਘ ਬਾਜਵਾ ਨੇ ਜਿੱਥੇ ਕਾਂਗਰਸ ਦਾ ਝੰਡਾ ਲਗਾਇਆ ਉੱਥੇ ਹੀ ਫਤਿਹ ਜੰਗ ਸਿੰਘ ਬਾਜਵਾ ਨੇ ਬੀਜੇਪੀ ਦਾ ਝੰਡਾ ਲਗਾਇਆ ਹੋਇਆ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਫਤਿਹ ਜੰਗ ਸਿੰਘ ਬਾਜਵਾ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਸਨ, ਉਹ ਕਾਂਗਰਸ ਤੋਂ ਕਾਂਗਰਸ ਦੇ ਵਿਧਾਇਕ ਨੇ, ਜਦਕਿ ਹੁਣ ਕਾਂਗਰਸ ਪਾਰਟੀ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਟਿਕਟ ਦੇ ਕੇ ਕਾਦੀਆਂ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ। ਉਹ ਵੱਡੇ ਬਾਜਵਾ ਸਾਹਿਬ ਨੇ ਤੁਰਨਗੇ ਜੀ, ਜਿੰਨੇ ਵੀ ਹੈਗੇ ਉਹ ਸੁੱਚੋ ਹੈ ਤਾਂ ਸੱਚੋ ਵਧੀਆ 'ਚ ਗਏ ਆ, ਪਰ ਨਹੀਂ ਜੋ ਵੀ ਬਾਜਵਾ ਪਰਿਵਾਰ ਦੇ ਨਾਲ ਸ਼ੁਰੂ ਤੋਂ ਬਾਜਵਾ ਪਰਿਵਾਰ ਨਾਲ ਹੀ ਬਾਜਵਾ ਪਰਿਵਾਰ ਨਾਲ ਰਹਾਂਗੇ, ਪਰ ਅਸੀਂ ਤਾਂ ਵੱਡਿਆਂ ਨੂੰ ਵੋਟ, ਲੋਕ ਦੇ ਸੱਚੋ ਪੰਜੇ 'ਚ ਪਏ ਆ, ਸੋਚਣਾ ਸੱਚਣਾ ਲੋਕਾਂ ਨੇ ਕੀ ਆ, ਫਿਰ ਵੱਡਿਆਂ ਦੇ ਨਾਲ ਤੁਰੇ ਆ, ਵੱਡਿਆਂ ਨਾਲ ਤੁਰਨਗੇ, ਵੱਡਿਆਂ ਨੂੰ ਵੋਟ ਪਾਉਣਾ। ਉੱਥੋਂ ਦੋਨੋਂ ਹੀ ਜਨਤਾ ਦੇ ਚੁਣੇ ਹੋਏ ਪ੍ਰਤੀਨਿਧੀ ਨੇ, ਦੋਨੋਂ ਹੀ ਸਾਡੇ ਲਈ ਰਿਸਪੈਕਟੇਬਲ ਨੇ, ਲੇਕਿਨ ਹੁਣ ਫਤਿਹ ਬਾਜਵਾ ਜੀ ਜਿਹੜੇ ਸਿਟਿੰਗ MLA ਨੇ ਫਿਲਹਾਲ, ਅਤੇ ਜਦੋਂ ਵੀ ਸਾਨੂੰ ਕੋਈ ਕੰਮ ਪਏਗਾ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਮਿਲੀਏ, ਜਾ ਕੇ ਉਹਨਾਂ ਤੋਂ ਆਪਣਾ ਕੰਮ ਲਈਏ। ਦੇਖੋ ਜੀ, ਕਾਦੀਆਂ ਦੇ ਰੋ ਦੋਨਾਂ ਨੂੰ ਵੈਲਕਮ ਕਰਦੇ ਆ, ਦੋਨਾਂ ਦੇ ਰਸਤਿਆਂ ਨੂੰ ਸਲਾਮ ਕਰਦੇ ਆ, ਬਾਕੀ ਲੋਕਾਂ ਦੀ ਮਨੋਸਥਿਤੀ ਦੇ ਵਿੱਚ ਹੁਣ ਕਿਸੇ ਦੇ ਵਿੱਚ ਵੜਿਆ ਨਹੀਂ ਜਾ ਸਕਦਾ। ਬਾਕੀ ਜੇ ਦੋਨੋਂ ਭਰਾ ਲੜਨਗੇ ਤਾਂ ਮੈਨੂੰ ਤਾਂ ਲੱਗਦਾ ਇਹੋ ਹੀ ਕਿ ਮੁਕਾਬਲਾ ਬਹੁਤ ਜ਼ਿਆਦਾ ਟੱਫ ਹੋਏਗਾ। ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ED ਦੀ ਛਾਪੇਮਾਰੀ ਦਾ ਮਾਮਲਾ ਪਕਦਾ ਜਾ ਰਿਹਾ, ਹੁਣ ਇਹ ਮਾਮਲਾ ਭਾਰਤੀ ਚੋਣ ਕਮਿਸ਼ਨ ਦੇ ਕੋਲ ਪਹੁੰਚ ਗਿਆ। ਕਾਂਗਰਸ ਨੇ ਚੋਣ ਕਮਿਸ਼ਨ ਦੇ ਕੋਲ ਇਤਰਾਜ਼ ਜਤਾਇਆ ਤਾਂ ਭਾਜਪਾ ਵੀ ਪਿੱਛੇ ਨਹੀਂ ਰਹੀ। ਭਾਜਪਾ ਨੇ ਪ੍ਰੈਸ ਕਾਨਫਰੰਸ ਕਰਕੇ ਚੰਨੀ ਸਰਕਾਰ ਤੇ ਨਿਸ਼ਾਨੇ ਸਾਧੇ ਨੇ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਚੋਰੀ ਕਰਨ ਤੋਂ ਬਾਅਦ ਦਲਿਤ ਕਾਰਡ ਖੇਡਣਾ ਬੰਦ ਕਰੋ, ਸੋ ਚੋਣਾਂ ਤੋਂ ਪਹਿਲਾਂ ED ਦੀ ਕਾਰਵਾਈ ਨੇ ਸਿਆਸਤ ਭਖਾ ਦਿੱਤੀ ਹੈ, ਵਾਰ ਪਲਟਵਾਰ ਲਗਾਤਾਰ ਜਾਰੀ ਹੈ, ਪਰ ਇਸਦਾ ਅੰਤ ਕਦੋਂ ਹੋਵੇਗਾ ਇਹ ਵੇਖਣਾ ਅਜੇ ਬਾਕੀ ਹੈ। ਨਰਿੰਦਰ ਮੋਦੀ ਦੀ ਸਰਕਾਰ ਪੰਜਾਬ ਕੋ ਡਰਾਉਣ ਕੇ ਲਈ, ਪੰਜਾਬ ਕੋ ਧਮਕਾਉਣ ਕੇ ਲਈ, ਅਲੱਗ ਅਲੱਗ ਹੱਥ ਕੰਡੇ ਬਣਾਉਣ ਲਈ। ਮੁਝੇ ਸਿਰਫ ਦੁਖੀ ਸਪਾਤਾ ਹੈ ਕਿ ਇੱਕ ਤਰਫ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਲਿਤ ਔਰ ਪਿਛੜੋਂ ਕੀ ਬਾਤ ਕਰਨੇ ਕਾ ਨਾਟਕ ਕਰਦੇ ਹੈ,
दूसरी तरफ पूरे देश में जितने भी केस हुए वो दलितों को दबाने के लिए, दलितों को मारने के लिए और दलित विरोधी शक्तियों का हमेशा बीजेपी ने साथ दिया है। रेम दिया उन्होंने पति जेले करते भूपिंदर सिंह हरी 10 करोड़ रुपया नगद प्राप्त हो गए। रिलायंस की करीब 12 लाख रुपए दी है, 21 लाख रुपए का सोना इन्वॉल्व होगा और मुख्यमंत्री और कांग्रेस के लोग उन्हें राजनीति करते हुए दलित शब्द का भी प्रयोग करते हैं कि दलितों के दे नाल नजायज हो रही है। मैं दसो कि दलित है बेचारा जिसे को 12 लाख रुपए की रिलायंस की खड़ी है, केड़ा दलित है जेड़ा 12 जिसे को 10 करोड़ रुपया कैश बराबर हो जाए उन्हों का बेचारे को 10 करोड़ रुपए से जीरो कितनी लगती है इसकी भी जानकारी जड़ी है। ਲੁਧਿਆਣਾ ਦੇ ਵਿੱਚ ਬੀਤੇ ਦਿਨੀ ਈਡੀ ਦੀਆਂ ਕਾਰਵਾਈਆਂ ਤੋਂ ਬਾਅਦ ਹੁਣ ਸਿਆਸਤ ਗਰਮਾਉਂਦੀ ਵਿਖਾਈ ਦੇ ਰਹੀ ਹੈ। ਜਿੱਥੇ ਇੱਕ ਪਾਸੇ ਕਾਂਗਰਸ ਦੇ ਲੀਡਰ ਇਸ ਨੂੰ ਸਿਆਸੀ ਬਦਲਾਕੋਰੀ ਦਾ ਨਤੀਜਾ ਦੱਸ ਰਹੇ ਨੇ, ਉੱਥੇ ਹੀ ਭਾਜਪਾ ਦੇ ਆਗੂ ਇਸ ਨੂੰ ਚੰਨੀ ਸਰਕਾਰ ਦੀ 111 ਦਿਨ ਦੀ ਕਾਰਗੁਜ਼ਾਰੀ ਦਾ ਨਤੀਜਾ ਦੱਸ ਰਹੇ ਨੇ। ਲੁਧਿਆਣਾ ਦੇ ਵਿੱਚ ਈਡੀ ਦੇ ਵੱਲੋਂ ਕੀਤੀ ਜਾ ਰਹੀਆਂ ਛਾਪੇਮਾਰੀਆਂ ਨੂੰ ਲੈ ਕੇ ਕਾਂਗਰਸ ਤੇ ਭਾਜਪਾ ਦੇ ਵੱਲੋਂ ਪ੍ਰੈਸ ਕਾਨਫਰੰਸ ਕਰ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕੀਤੀ ਗਈ। ਕਾਂਗਰਸ ਨੇ ਇਸ ਨੂੰ ਸਿਆਸੀ ਬਦਲਾਕੋਰੀ ਦੱਸਿਆ, ਜਦਕਿ ਭਾਜਪਾ ਨੇ ਕਿਹਾ ਕਿ ਜੇਕਰ ਦਾਮਨ ਸਾਫ਼ ਹੋਵੇ ਤਾਂ ਛਾਪੇਮਾਰੀਆਂ ਨਹੀਂ ਹੁੰਦੀਆਂ। 110% ਕਾਂਗਰਸ ਪਾਰਟੀ ਨੂੰ ਔਰ ਸਾਡੇ ਜਿਹੜੇ ਮੁੱਖ ਮੰਤਰੀ ਆ ਸਰਦਾਰ ਸੰਜੀਤ ਸਿੰਘ ਚੰਨੀ ਜੀ ਨੂੰ ਇਹ ਮੁੱਦਾ ਹੀ ਹੋਰ ਕੋਈ ਹੈ ਨਹੀਂ ਜੀ। ਉਹਨਾਂ ਨੇ ਜਿਹੜਾ ਇੱਕ ਦਲੇਰਾਨਾ ਇੱਕ ਵੱਡੀਆਂ ਗੱਲਾਂ ਆਖੀਆਂ ਜਦੋਂ ਪ੍ਰਾਈਮ ਮਿਨਿਸਟਰ ਸਾਹਿਬ ਇੱਥੇ ਆਏ ਸੀ, ਜਿੱਥੇ ਉਹਨਾਂ ਨੇ ਇਹ ਗੱਲ ਆਖੀ ਸੀ ਵੀ ਮੈਂ ਪ੍ਰਾਈਮ ਮਿਨਿਸਟਰ ਸਾਹਿਬ ਦੀ ਇੱਜ਼ਤ ਕਰਦਾ ਔਰ ਚੇਅਰ ਦੀ ਜਿਹੜਾ ਬਣਦਾ ਸਨਮਾਨ ਕਰਦਾ, ਪਰ ਤੁਸੀਂ ਪੰਜਾਬ 'ਤੇ ਐਡਾ ਵੱਡਾ ਇਲਜ਼ਾਮ ਜਿਹੜਾ ਲਾ ਰਹੇ ਹੋ ਵੀ ਮੈਂ ਇੱਥੋਂ ਬਚ ਕੇ ਨਿਕਲ ਚੱਲਿਆ, ਇਲਜ਼ਾਮ ਬਹੁਤ ਵੱਡਾ ਹੈ, ਸਾਨੂੰ ਮਨਜ਼ੂਰ ਨਹੀਂ। ਗਿੱਦੜਬਾਹਾ ਦੇ ਵਿੱਚ ਰਾਜਾ ਵੜਿੰਗ ਨੇ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ। ਰਾਜਾ ਵੜਿੰਗ ਨੇ ਆਪਣੀ ਬੇਟੀ ਦੇ ਹੱਥੋਂ ਆਪਣੇ ਇਸ ਦਫ਼ਤਰ ਦਾ ਉਦਘਾਟਨ ਕਰਵਾਇਆ। ਉਦਘਾਟਨ ਦੌਰਾਨ ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰ ਮੌਜੂਦ ਰਹੇ ਤੇ ਰਾਜਾ ਵੜਿੰਗ ਨੇ ਇਸ ਮੌਕੇ ਕਿਹਾ ਕਿ ਅਸੀਂ ਲੋਕਾਂ ਦੇ ਨਾਲ ਕੀਤੇ ਸਾਰੇ ਵਾਅਦੇ ਪੂਰੇ ਕੀਤੇ ਨੇ, ਗਿੱਦੜਬਾਹਾ ਦੇ ਰਹਿੰਦੇ ਕੰਮਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਕੀਤਾ ਜਾਵੇਗਾ। ਦੱਸ ਦਈਏ ਕਿ ਰਾਜਾ ਵੜਿੰਗ ਦੀ ਬੇਟੀ ਇਸ ਸਮੇਂ ਆਪਣੇ ਪਿਤਾ ਦੇ ਲਈ ਚੋਣ ਪ੍ਰਚਾਰ ਕਰ ਰਹੀ ਹੈ। ਡੋਰ ਟੂ ਡੋਰ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਰਾਜਾ ਵੜਿੰਗ ਦੇ ਹੱਕ ਵਿੱਚ ਵੋਟਾਂ ਪੁੱਕਣ ਦੀ ਅਪੀਲ ਕਰ ਰਹੀ ਹੈ। ਜੋ ਮੈਂ ਕਿਹਾ ਸੀ ਜਿੰਨੇ ਵੀ ਕੰਮ ਕਹੇ ਗਿੱਦੜਬਾਹਾ ਦੇ ਲਈ, ਲੋਕਾਂ ਨੇ ਮੇਰੇ ਮੈਨੂੰ ਕਿਹਾ ਕਿ ਆਹ ਪ੍ਰੋਜੈਕਟਸ ਲੈ ਕੇ ਆਉਣੇ ਆ, ਮੈਨੂੰ ਲੱਗਦਾ ਕੋਈ ਐਸਾ ਕੰਮ ਨਹੀਂ ਬਚਿਆ ਜਿਹੜਾ ਮੈਂ ਗਿੱਦੜਬਾਹਾ 'ਚ ਨਾ ਕਰਾਇਆ ਹੋਵੇ। ਅੱਜ ਗਿੱਦੜਬਾਹਾ ਦੇ ਲੋਕਾਂ ਵੱਲੋਂ ਕੋਈ ਐਸੀ ਡਿਮਾਂਡ ਨਹੀਂ ਹੋਏਗੀ ਕਿ ਆਹ ਚੀਜ਼ ਸਾਡੇ ਗਿੱਦੜਬਾਹਾ 'ਚ ਰਹਿ ਗਈ ਹੈ। 5 ਸਾਲਾਂ ਦੇ ਅੰਦਰ ਅੰਦਰ ਸਾਰੇ ਜਿਹੜੇ ਪ੍ਰੋਜੈਕਟ ਸੀਗੇ ਉਹ ਅਸੀਂ ਨੇਪਰੇ ਚੜਾਤੇ, ਕੋਈ ਵਿਚਾਲੇ ਨਹੀਂ। ਹਾਂ, ਇੱਕ ਪ੍ਰੋਜੈਕਟ ਮੇਰਾ ਵਿੱਚ ਰਿਹਾ, ਉਹ ਮੈਂ ਵਾਅਦਾ ਨਹੀਂ ਕੀਤਾ ਸੀ, ਮਾਰਕ ਫੈਡ ਦਾ 18 ਕਰੋੜ ਰੁਪਏ ਲਾਗਤ ਦੇ ਨਾਲ ਮੈਂ ਮਾਰਕ ਫੈਡ ਦੇ ਵਿੱਚ ਨਵਾਂ ਪਲਾਂਟ ਲਾ ਰਿਹਾ। ਰਸਮੀ ਤੌਰ ਤੇ ਅਸੀਂ ਆਪਦਾ ਦਫ਼ਤਰ ਅੱਜ ਖੋਲਿਆ, ਵੈਸੇ ਤਾਂ ਦਫ਼ਤਰ 5 ਸਾਲ ਹੀ ਖੁੱਲ੍ਹਾ ਰਿਹਾ, ਲੇਕਿਨ ਰਸਮੀ ਤੌਰ ਤੇ ਅੱਜ ਅਸੀਂ ਉਦਘਾਟਨ ਕੀਤਾ, ਚੋਣ ਪ੍ਰਚਾਰ ਦਾ ਆਗਾਜ਼ ਕੀਤਾ ਕੋਵਿਡ ਦੀਆਂ ਗਾਈਡਲਾਈਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ। ਔਰ ਪੂਰੇ ਨੂੰ ਉਮੀਦ ਹੈ ਕਿ ਆਉਣ ਵਾਲਾ ਸਮਾਂ ਔਰ ਅੱਜ ਦਾ ਸਮਾਂ ਸਾਡੇ ਲਈ ਚੰਗਾ ਹੋਏਗਾ, ਸ਼ੁਭ ਹੋਏਗਾ ਤੇ ਪਰਮਾਤਮਾ ਭਲੀ ਕਰੇਗਾ, ਚੜ੍ਹਦੀ ਕਲਾ ਬਖਸ਼ੇਗਾ ਔਰ ਤੀਜੀ ਵਾਰੀ ਵੀ ਸਾਨੂੰ ਫਤਿਹ ਬਖਸ਼ੇਗਾ। ਇਸ ਕਰਕੇ ਅੱਜ ਅਸੀਂ ਦਫ਼ਤਰ ਦਾ ਉਦਘਾਟਨ ਕਰਕੇ ਰਸਮੀ ਤੌਰ ਤੇ ਆਪਦਾ ਕੰਪੇਨ ਸ਼ੁਰੂ ਕੀਤਾ ਹੈ। ਬਰਨਾਲਾ ਦੇ ਵਿੱਚ ਆਪ ਦੇ ਕਾਂਗਰਸ ਪਾਰਟੀ ਨੂੰ ਉਦੋਂ ਵੱਡਾ ਝਟਕਾ ਲੱਗਾ ਜਦੋਂ 400 ਦੇ ਕਰੀਬ ਵਰਕਰ ਦੋਹਾਂ ਪਾਰਟੀਆਂ ਨੂੰ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ। ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਵਾਲਿਆਂ ਦਾ ਅਕਾਲੀ ਆਗੂ ਸਤਨਾਮ ਸਿੰਘ ਰਾਖੀ ਦੇ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਬਹੁਜਨ ਸਮਾਜ ਪਾਰਟੀ ਦੀ ਸਰਕਾਰ ਦੇਖਣ ਨੂੰ ਕਾਹਲੇ ਹੋਏ ਹੋਏ ਨੇ। ਅੱਜ ਤੁਸੀਂ ਦੇਖ ਲਓ ਵੀ ਕਰੀਬ ਮੇਰੇ ਖਿਆਲ 400 ਦੇ ਕਰੀਬ ਪਰਿਵਾਰ ਜਿਹੜਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ, ਜਿਹੜਾ ਕਾਂਗਰਸ ਨੂੰ ਅਤੇ ਆਮ ਆਦਮੀ ਪਾਰਟੀ ਨੂੰ ਦੀਆਂ ਨੀਤੀਆਂ ਤੋਂ ਤੰਗ ਆ ਕੇ ਇਹਨਾਂ ਨੂੰ ਛੱਡ ਕੇ ਸ਼ਾਮਲ ਹੋਇਆ ਗਾ। ਔਰ ਉਹਦੇ ਵਿੱਚ ਇੱਕ ਮੈਨੂੰ ਹੋਰ ਵੀ ਬਹੁਤ ਖੁਸ਼ੀ ਹੋਈ ਵੀ ਅੱਜ ਸਾਡੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਆ ਉਹਦੇ ਜ਼ਿਲ੍ਹੇ ਬਰਨਾਲੇ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਗੁਰਚਰਨਜੀਤ ਸਿੰਘ ਜੀ ਪੱਪੂ, ਜਿਹੜੇ ਸ਼ਹਿਣੇ ਪਿੰਡ ਨੂੰ ਬਿਲੋਂਗ ਕਰਦੇ ਸੀ, ਉਹ
ਢੀਂਡਸੇ ਦੀਆਂ ਇਹ ਨੀਤੀਆਂ ਤੋਂ ਤੰਗ ਆ ਕੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਭਾਜਪਾ ਨਾਲ ਗੱਠਜੋੜ ਕੀਤਾ ਅੱਜ ਸਾਡੇ ਵਿੱਚ ਸ਼ਾਮਲ ਹੋ ਗਏ। ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਅਖਾੜਾ ਪੱਖਿਆ ਹੋਇਆ ਉੱਥੇ ਹੀ ਜ਼ਮੀਨੀ ਪੱਧਰ ਤੇ ਹਲਚਲਾਂ ਵੀ ਵੱਧ ਗਈਆਂ ਨੇ, ਜਿਸ ਦੇ ਚਲਦਿਆਂ ਜ਼ੀ ਮੀਡੀਆ ਨੇ ਜਲੰਧਰ ਤੇ ਹੁਸ਼ਿਆਰਪੁਰ ਦੇ ਲੋਕਾਂ ਤੋਂ ਰਾਏ ਜਾਣਨ ਦੀ ਕੋਸ਼ਿਸ਼ ਕੀਤੀ ਕਿ ਉਹ ਇਸ ਵਾਰ ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਨੇ ਤੇ ਕਿਹੜੇ ਮੁੱਦਿਆਂ ਨੂੰ ਲੈ ਕੇ ਉਹ ਆਪਣਾ ਉਮੀਦਵਾਰ ਚੁਣਨਗੇ। ਪਿਛਲੇ 2 ਸਾਲਾਂ ਤੋਂ ਵਪਾਰ ਦੀ ਬਿਲਕੁਲ ਡਾਊਨ ਟੂ ਅਰਥ ਹੈਗਾ ਵਾ, ਵਪਾਰ ਸੋਹਣੇ ਤਰੀਕੇ ਨਾਲ ਚੱਲਣਾ ਚਾਹੀਦਾ ਤਾਂ ਕਿ ਸਾਰਾ ਕੁਝ ਸਹੀ ਤਰੀਕੇ ਨਾਲ ਚੱਲੇ। ਸਭ ਤੋਂ ਵੱਡਾ ਵਿਕਾਸ ਹੈਗਾ ਸੜਕਾਂ, ਬਾਜ਼ਾਰ ਦੀਆਂ ਸੜਕਾਂ ਦੇਖੋ ਕਿੰਨੇ ਟੋਏ ਆ, ਪਾਣੀ ਖੜਾ। ਕੱਲ੍ਹ ਹਲਕੀ ਜਿਹੀ ਬਰਸਾਤ ਪਈ, ਕੋਈ ਜ਼ਿਆਦਾ ਬਰਸਾਤ ਨਹੀਂ ਪਈ, ਠੀਕ ਹੈ। ਆ ਬਰਸਾਤ ਛੋਟੀ ਜਿਹੀ ਬਰਸਾਤ ਨੇ ਪੋਲ ਖੋਲਦੀ ਹੈ ਵਿਕਾਸ ਦੀ, ਠੀਕ ਹੈ। ਹੋਰ ਆਪਾਂ ਵਿਕਾਸ ਕੀ ਕਰਾਂਗੇ, ਵਿਕਾਸ ਹੋਣਾ ਚਾਹੀਦਾ ਵਪਾਰੀ ਵਰਗ ਨੂੰ। ਪਿਛਲੇ ਕਿੰਨੀਆਂ ਆਪਾਂ ਸਮੱਸਿਆਵਾਂ ਵਿੱਚ ਆਏ ਹਾਂ, ਸਰਕਾਰ ਨੇ ਕੋਈ ਬਿਜਲੀ ਦਾ ਬਿੱਲ ਨਹੀਂ ਫਰੀ ਕੀਤਾ, ਉਹਨੂੰ ਕਹਿੰਦੇ ਵਿਕਾਸ। ਅਸੀਂ ਤਾਂ ਉਹ ਮੁੱਦੇ ਦੇਖਾਂਗੇ ਜਿਹੜੇ ਬਿਲਕੁਲ ਆਮ ਲੋਕਾਂ ਦੇ ਬਿਲਕੁਲ ਹੱਕ 'ਚ ਹੋਣ। ਇੱਥੇ ਹੈਲਥ ਇਨਫਰਾਸਟ੍ਰਕਚਰ ਦੀ ਕੋਈ ਗੱਲ ਨਹੀਂ ਕਰਦਾ, ਅਨਇੰਪਲੋਇਮੈਂਟ ਦੀ ਕੋਈ ਗੱਲ ਨਹੀਂ ਕਰਦਾ ਜੀ, ਇੱਥੇ ਪਾਣੀ ਦੀ ਸਮੱਸਿਆ ਉੱਥੇ ਦੀ ਉੱਥੇ ਹੀ ਖੜੀ ਹੈ, ਕੋਈ ਕਿਸੇ ਨੂੰ ਕੋਈ ਫੈਸਿਲਿਟੀ ਨਹੀਂ ਇੱਥੇ ਮਿਲਦੀ, ਬੁਰਾ ਹਾਲ ਹੈ ਜੀ ਲੋਕਾਂ ਦਾ ਇੱਥੇ। ਹੁਣ ਅਸੀਂ ਤਾਂ ਚਾਹੁੰਦੇ ਕਿ ਉਹ ਸਰਕਾਰ ਬਣੇ ਜਿਹੜੀ ਆਮ ਲੋਕਾਂ ਦੀ ਗੱਲ ਸੁਣੇ, ਠੀਕ ਹੈ ਜੀ। ਇਹ ਜਿੰਨੀਆਂ ਵੀ ਸਰਕਾਰਾਂ ਆਈਆਂ ਇਹਨਾਂ ਨੇ ਕਿਹਾ ਜੀ ਆਲੋ ਫੜੋ ਲੋਲੀਪੋਪ, ਲੋਲੀਪੋਪ 2 ਦਿਨ ਦਾ, 4 ਦਿਨ ਦਾ, ਮਹੀਨੇ ਦਾ, ਉਸ ਤੋਂ ਬਾਅਦ ਅਸੀਂ ਨਹੀਂ ਦੇਖਣਾ। ਕਾਂਗਰਸ ਸਰਕਾਰ ਹੀ ਹੋਣੀ ਚਾਹੀਦੀ ਹੈ। ਕਿਉਂ ਹੋਣੀ ਚਾਹੀਦੀ ਹੈ? ਚੰਨੀ ਸਾਹਿਬ ਨੇ ਜਿਹੜੇ ਕੰਮ ਕੀਤੇ ਉਹ ਵਧੀਆ ਕੀਤੇ ਆ ਜੀ। ਹਾਂਜੀ, ਗਰੀਬਾਂ ਦੇ ਹੱਕ 'ਚ ਬਿੱਲ ਮਾਫ਼ ਕੀਤੇ, ਸਾਡਾ ਖੁਦ ਦਾ ਬਿੱਲ 15,000 ਰੁਪਈਆ ਆਇਆ ਸੀ, ਉਹ ਬਿੱਲ ਮਾਫ਼ ਹੋ ਗਿਆ ਸਾਡਾ। ਮੇਰਾ ਤਾਂ ਜਿਹੜਾ ਜਿਹੜਾ ਮੇਰਾ ਮੁੱਦਾ, ਮੇਰੀ ਇੱਛਾ ਤਾਂ ਇਹ ਕਿ ਆਮ ਆਦਮੀ ਪਾਰਟੀ ਲਿਆਂਦੀ ਜਾਵੇ, ਇਜ਼ ਦਾ ਬੈਸਟ ਪਾਰਟੀ, ਔਰ ਜੇਕਰ ਇਹ ਆਉਂਦੀ ਹੈ ਤਾਂ ਮੇਰਾ ਖਿਆਲ ਕਿ ਪੰਜਾਬ ਦਾ ਸੁਧਾਰ ਵਧੀਆ ਹੋਵੇਗਾ। ਸਾਨੂੰ ਤਾਂ ਸਰਕਾਰ ਹੀ ਚਾਹੀਦੀ, ਕਾਂਗਰਸ ਦੀ ਸਰਕਾਰ ਚਾਹੀਦੀ ਆ, ਚੰਗੇ ਮੁੱਦੇ ਇਹੋ ਹੀ ਲਿਆ ਸਕਦੀ ਆ, ਔਰ ਚੰਗੇ ਮੁੱਦੇ ਲਿਆਉਂਦੇ ਇਹਨਾਂ ਨੇ।